चाक भी खोलो, बाहर खोल के चेक हो जाना। ग्रीस पान लगे घंटा हो गया चिमटा भी काट लिया चिमटा कटना
ਲਾ ਦੂਸਰਾ ਲੈ ਉਹ ਗੰਗਾ ਨੇ ਪੈਸਾ ਕੱਢੀ ਜਾ ਸਾਰੋ ਇਸ ਕਾਲੀਆਂ ਲੈਣਾ ਨਾ ਕਦੇ ਪਾਕਿਸਤਾਨ ਦਾ ਫਾਲਟ ਹੋਈ ਜਾ ਰਿਹਾ ਹਰ ਬੰਦਾ ਆਪਣਾ ਪੈਸਾ ਕੱਢ ਰਿਹਾ ਹੈ ਸਰਕਾਰ ਨੇ ਕਹਿ ਦਿੱਤਾ ਸੀ ਨਾ ਪੈਸੇ ਦੀ ਤੇ एक स्पेशल बनाना पड़ता है जिन्हें जिगरे च इंडियन बने जे बैठे ने अपना बनाए बैठे ने जिगरे अपना केसी अपना बनाए अपना तहसीलदार बांधे बयान शांति में बड़े बड़े इंडियन आते हैं थले रखे स्पेशल बना के ना इधर रखे और ज्यादातर इन्हें कैंटीन में बढ़ते पे नहीं कुत्ते भी मेरे दुकान देने पहले पिशावर बढ़ते पे लाहौर बढ़ते पे आर्डर ਕਦੇ ਮੈਂ ਹੈਰਾਨ ਰਹਿ ਗਿਆ ਮੈਂ ਤਾਂ 2 ਕਰੋੜ ਰੁਪਏ ਦਾ ਕੰਟੇਨਰ ਬਣਦਾ इस तरह से मर्जी बनवाओ ਉਹਦੇ ਤੋਂ ਉਹਦੇ ਕਿਚਨ ਵੀ ਹੋਏਗਾ ਵਾਸ਼ਰੂਮ ਵੀ ਹੋਏਗਾ ਏਸੀ ਵੀ ਹੋਏਗਾ ਬੈੱਡ ਵੀ ਲੱਗੇ ਹੋਣਗੇ कितने फुटा बनाना ਕਿੰਨਾ ਫੁੱਟ ਦਾ ਹੋਣਾ ਮੈਂ ਤੇ ਮੈਨੂੰ ਬਾਤ ਜੇ ਦਰਸ਼ਨ ਬਕਾਣਾ ਗੱਟੂ ਲੈ ਆਉਂਦਾ गड्डी ले आओ ਜੇ ਤਿੰਨ ਮਰਲੇ ਮੇਰੇ ਕਿੱਧਰ ਗਿਆ? ਦਾ ਚੇਂਜ ਕਰ ਸ਼ਾਮੀ ਸਾਰੇ ਜ਼ਾਰ ਹੀ ਚੱਕ ਕੇ ਲਗਾ ਟੰਗ ਫੜ ਕੇ ਲਾ बराबर फिर क्यों
ਨਰਮ ਹੋ ਗਿਆ ਨਹੀਂ ਹੈਗਾ ਉਹ ਆਵਾਂਗੇ ਤਾਂ ਗਰਮ ਨਾ ਹੋ ਜਾਵੇ ਇੰਨਾ ਗੰਦਾ ਪਾਣੀ ਦਾ ਪੈਪਸੀ ਫਿਰ ਬਹੁਤ ਕੁਝ ਕੱਢ ਕੇ ਲਿਆਉਂਦਾ ਪੈਪਸੀ ਤਾਂ ਲਾ ਲਿਆ ਆਪਾਂ ਜਿਹੜੀ ਜਦੋਂ ਦੰਗ ਲੱਗਿਆ ਹੋਵੇ ਨਾ ਪੈਪਸੀ ਮਾਰੋ ਰੰਗ ਉਤਰ ਜਾਂਦਾ ਜੇ ਰੰਗ ਲੱਗਿਆ ਹੋਵੇ ਨਾ ਪੈਪਸੀ ਨਾਲ ਤਾਂ ਹੋ ਜਾਂਦਾ ਲੜ ਲਿਆ ਉਹ ਯਾਰ 2 ਮਿੰਟ ਲੈ ਕੇ ਆ ਬਹੁਤ ਗੰਦਾ ਪਾਣੀ ਆਉਂਦਾ ਵਿੱਚ ਇਹ 2 ਦਫਾ ਰੰਗ ਵੱਜਦਾ ਹੁੰਦਾ ਹੈ ਮੰਨਿਆ ਉਹਨੇ ਸਵੇਰ ਜਾਣਾ ਪਰ ਭੁੱਲਿਆ ਤੇ ਨਹੀਂ ਕਿਉਂ ਕੀ ਕੀਤਾ ਮਿਲਤੇ ਨਹੀਂ ਦਾਦੀ ਰਾੜ ਤੇ ਤਾਰ ਤੇ ਢੋਲਾ ਹੈ ਜਾਨੀ ਢੋਲਾ ਆਇਆ ਤੂੰ ਜਾ ਦੇ थोड़ा दे देता चल बस मेरा नहीं गोटी आई अपनी जब 10 दिन
यार थोड़ी यूट्यूब कैंसिल कर दो है ली ਉਹਨਾਂ ਕੋਲ ਪੈਸਾ ਕੰਮ ਤੋਂ ਨਹੀਂ ਨਾ ਇਹ ਤਾਂ ਕਰਨਾ ਹੁੰਦਾ ਹੈ ਇਹਨਾਂ ਨਾਲ ਰਲ ਗਿਆ ਜੈਕ ਲਿਆ ਜੀ